ਸਤਿ ਸ਼੍ਰੀ ਅਕਾਲ ਜੀ। ਮੈਂ ਸਰਦਾਰ ਜੀ ਟॉयज़ ਤੋਂ ਕਵਲ ਬੱਗਾ। ਅੱਜ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੇ ਕੋਲ ਕਿੰਨੀ ਵੈਰਾਈਟੀ ਹੈ ਕਾਰਸ ਦੀ, ਬਿਗ ਜੀਪਸ ਦੀ, ਹੋਰ ਬਾਈਕਸ ਦੀ। ਮੈਂ ਇੱਕ ਵਾਰ ਤੁਹਾਨੂੰ ਦਿਖਾਉਣਾ ਚਾਹੁੰਦਾ, ਪਲੀਜ਼ ਦੇਖੋ। ਡੰਪਰ ਟਰੱਕ, ਬਿਗ ਜੰਬੋ जीप, वैरायटी ऑफ जीप्स, लैम्बोर्गिनी कार, मैक्लेरियन कार, मर्सिडीज, मिनी कूपर, ऑडी, BMW Z4, ਹਿਊਜ ਵੈਰਾਈਟੀ ਆਫ ਬਿਗ ਕਾਰਸ। ਸੋ ਤੁਸੀਂ ਪਲੀਜ਼ ਸਾਡੇ ਸ਼ਾਪ ਤੇ, ਸਾਡੇ ਸ਼ੋਰੂਮਸ ਤੇ ਵਿਜ਼ਿਟ ਕਰੋ। ਸਾਡਾ ਸ਼ੋਰੂਮ ਲੁਧਿਆਣੇ ਵਿੱਚ ਸਰਦਾਰ ਜੀ ਟॉयज़, ਨੀਅਰ ਬੱਸ ਸਟੈਂਡ, ਮਿੱਡਾ ਚੌਕ, ਨੀਅਰ ਕੋਚਰ ਮਾਰਕੀਟ ਲੁਧਿਆਣਾ। ਦੂਜਾ ਸ਼ੋਰੂਮ ਸਰਦਾਰ ਜੀ ਟॉयज़ ਨੀਅਰ ਕੁਮਾਰ ਮੰਡੀ, opposite Sharman Jain Sweets, Ludhiana. Thank you so much.